ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅੱਜ ਕਹਾਣੀ ਇੱਕ ਦੂਜੇ ਲਈ ਦਾ ਸੱਤਵਾਂ ਭਾਗ ਸੁਣਾਂਗੇ ਜਿਨ੍ਹਾਂ ਨੇ ਕਹਾਣੀ ਦੇ ਪਿਛਲੇ ਭਾਗ ਨਹੀਂ ਸੁਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਦਿੱਤੇ ਹੋਏ ਨੇ ਹੁਣ ਕਹਾਣੀ ਸ਼ੁਰੂ ਕਰਦੇ ਹਾਂ ਚਰਨੇ ਦਾ ਵਿਆਹ ਸੁੱਖੀ ਸਾਂਦੀ ਹੋ ਗਿਆ ਅਤੇ ਨਵੀਂ ਵਿਆਹੀ ਜੋੜੀ ਤੋਂ ਅਮਰੋ ਨੇ ਪਾਣੀ ਵਾਰ ਪੀਤਾ ਹੋਰ ਸਭ ਸ਼ਗਨ ਮਨਾਏ ਗਏ ਅਤੇ ਚਰਨੇ ਦੀਆਂ ਵੱਡੀਆਂ ਭੈਣਾਂ ਚੰਨਨ ਨੂੰ ਅੰਦਰ ਲੈ ਜਾ ਪਲੰਘ 'ਤੇ ਬਿਠਾ ਆਈਆਂ ਸਨ ਪਲੰਘ ਉੱਤੇ ਚਰਨੇ ਦੀ ਵੱਡੀ ਭੈਣ ਨੇ ਆਪਣੇ ਹੱਥੀਂ ਕੱਢੀ ਗੁਲਾਬ ਦੇ ਫੁੱਲਾਂ ਵਾਲੀ ਚਾਦਰ ਵਿਛਾਈ ਸੀ ਚਰਨੇ ਨੂੰ ਉਹਦੀਆਂ ਭੈਣਾਂ ਨੇ ਬੁਲਾਇਆ ਕਿ ਚੰਨੋ ਤੇਰਾ ਇੰਤਜ਼ਾਰ ਕਰਦੀ ਹੈ ਚਰਨੇ ਨੇ ਆਪਣੀਆਂ ਦੋਨਾਂ ਭੈਣਾਂ ਦੇ ਪੈਰੀ ਹੱਥ ਲਗਾਏ ਅਤੇ ਅੱਖਾਂ ਭਰ ਲਈਆਂ ਕਿ ਇਹ ਮੇਰਾ ਚੰਨੋ ਨੂੰ ਪਾਉਣ ਦਾ ਸੁਪਨਾ ਤੁਹਾਡੇ ਕਰਕੇ ਹੀ ਪੂਰਾ ਹੋਇਆ ਮਿੰਦੋ ਨੇ ਕਿਹਾ ਸਾਡੇ ਕਰਕੇ ਨਹੀਂ ਉਹ ਭਾਬੀ ਦੇ ਪੈਰੀ ਹੱਥ ਲਾ ਜਿੰਨੇ ਤੁਹਾਡੇ ਮੇਲ ਕਰਵਾਏ ਨੇ ਚਰਨਾ ਭਾਬੀ ਦੇ ਪੈਰੀ ਪੈਣ ਲੱਗਦਾ ਹੈ ਪਰ ਨੱਜੋ ਨੇ ਇਸ ਤੋਂ ਪਹਿਲਾਂ ਹੀ ਚਰਨੇ ਨੂੰ ਫੜ ਕਮਰੇ ਦੇ ਅੰਦਰ ਭੇਜ ਦਿੱਤਾ ਚੰਨੋ ਗੁਲਾਬੀ ਸੂਟ ਵਿੱਚ ਸੱਜੀ ਬੈਠੀ ਚੰਨ ਤੋਂ ਵੀ ਸੋਹਣੀ ਜਾਪ ਰਹੀ ਸੀ ਚਰਨੇ ਨੂੰ ਚਰਨੇ ਅਤੇ ਚੰਨੋ ਨੇ ਪਹਿਲਾਂ ਮੂੰਹੋਂ ਬੋਲ ਕਦੇ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਸੀ ਕੀਤੀ ਇਹ ਪਿਆਰ ਅੱਖਾਂ ਅੱਖਾਂ ਵਿੱਚ ਹੀ ਹੋ ਗਿਆ ਸੀ ਅਤੇ ਦੋਨਾਂ ਦੀਆਂ ਅੱਖਾਂ ਹੀ ਇੱਕ ਦੂਜੇ ਨੂੰ ਬਹੁਤ ਕੁਝ ਆਖ ਗਈਆਂ ਸਨ ਮੂੰਹੋਂ ਬੋਲਣ ਦੀ ਜ਼ਰੂਰਤ ਹੀ ਨਹੀਂ ਸੀ ਪਈ ਪਰ ਅੱਜ ਚਰਨਾ ਚੰਨੋ ਨੂੰ ਆਪਣੇ ਦਿਲ ਦੀ ਹਰ ਗੱਲ ਬੋਲ ਕੇ ਦੱਸਣਾ ਚਾਹੁੰਦਾ ਸੀ ਉਹ ਪਲੰਘ 'ਤੇ ਬੈਠ ਗਿਆ ਅਤੇ ਚੰਨੋ ਨੂੰ ਚੰਨੋ ਆਖ ਹੱਥ ਫੜ ਲਿਆ ਅਤੇ ਚੰਨੋ ਦੇ ਹੱਥ 'ਤੇ ਲਿਆਉਂਦੇ ਹੋਏ ਝੁਮਕਿਆਂ ਦੀ ਜੋੜੀ ਰੱਖ ਦਿੱਤੀ ਚੰਨੋ ਇਹ ਤੇਰੇ ਲਈ ਮੇਰੇ ਪਿਆਰ ਦੀ ਨਿਸ਼ਾਨੀ ਚੰਨੋ ਆਖਦੀ ਹੈ ਇਹ ਤਾਂ ਬਹੁਤ ਸੋਹਣੇ ਹੈ ਪਰ ਤੇਰੇ ਨਾਲੋਂ ਸੋਹਣੇ ਨਹੀਂ ਚਰਨੇ ਨੇ ਜਵਾਬ ਦਿੱਤਾ ਚੰਨੋ ਸ਼ਰਮਾ ਕੇ ਕਹਿੰਦੀ ਹੈ ਫਿਰ ਤੁਸੀਂ ਆਪ ਮੇਰੇ ਕੰਨੀ ਪਾ ਦਿਓ ਝੁਮਕੇ ਚਰਨੇ ਨੇ ਚੰਨੋ ਦੇ ਕੰਨਾਂ ਵਿੱਚੋਂ ਵਾਲੀਆਂ ਲਾ ਕੇ ਝੁਮਕੇ ਪਾ ਦਿੱਤੇ ਚੰਨੋ ਨੂੰ ਝੁਮਕੇ ਬਹੁਤ ਜਚੇ ਚਰਨੇ ਅਤੇ ਚੰਨੋ ਦੀ ਇਹ ਰਾਤ ਪਤਾ ਹੀ ਨਾ ਲੱਗਾ ਕਦੋਂ ਬੀਤ ਗਈ ਸਵੇਰ ਨੂੰ ਚਰਨੇ ਦੀਆਂ ਭੈਣਾਂ ਵੀ ਆਪਣੇ ਆਪਣੇ ਘਰ ਜਾਣ ਨੂੰ ਤਿਆਰ ਹੋਈਆਂ ਸਨ ਬਾਕੀ ਸਭ ਰਿਸ਼ਤੇਦਾਰ ਤਾਂ ਜਾ ਚੁੱਕੇ ਸੀ ਚਰਨਾ ਨਹੀਂ ਸੀ ਚਾਹੁੰਦਾ ਕਿ ਭੈਣਾਂ ਅਜੇ ਜਾਣ ਪਰ ਉਹਨਾਂ ਦੇ ਆਪਣੇ ਪਰਿਵਾਰ ਵੀ ਸੀ ਉਹ ਵੀ ਦੇਖਣੇ ਸਨ ਉਹਨਾਂ ਨੇ ਇਸ ਲਈ ਚਰਨੇ ਨੇ ਬਹੁਤਾ ਜ਼ੋਰ ਨਾ ਪਾਇਆ ਉਹਨਾਂ ਨੂੰ ਰੋਕਣ ਲਈ ਅਤੇ ਉਹ ਆਪਣੀ ਭਾਜੀ ਅਤੇ ਕੱਪੜਾ ਲੀੜਾ ਲੈ ਕੇ ਚਲੇ ਗਈਆਂ ਗਿੰਦੋ ਨੇ ਜਾਣ ਤੋਂ ਪਹਿਲਾਂ ਬੇਬੇ ਦੇ ਕੰਨ ਭਰੇ ਹੋਏ ਸੀ ਕਿ ਬੇਬੇ ਦਾਜ ਦਹੇਜ 'ਤੇ ਓਨਾ ਵੀ ਨਹੀਂ ਆਇਆ ਜਿੰਨਾ ਪਾਲੇਵੀਰ ਦੇ ਵਿਆਹ 'ਤੇ ਆਇਆ ਸੀ ਬੇਬੇ ਨੇ ਕਿਹਾ ਇਹ ਤੇਰੀਆਂ ਵੱਡੀਆਂ ਭੈਣਾਂ ਨੇ ਮਨਾ ਕੀਤਾ ਸੀ ਪਰ ਉਹਨਾਂ ਨੂੰ ਵੀ ਥੋੜ੍ਹੀ ਬਹੁਤ ਸ਼ਰਮ ਹੋਣੀ ਚਾਹੀਦੀ ਆ ਖਾਲੀ ਧੀ ਤੋਰ ਦਿੱਤੀ ਚਰਨਾ ਸਭ ਸੁਣ ਰਿਹਾ ਸੀ ਉਹਨਾਂ ਦੀ ਗੱਲਬਾਤ ਗਿੰਦੋ ਕਹਿੰਦੀ ਹੈ ਬੇਬੇ ਮੈਂ ਤਾਂ ਕਹਿੰਦੀ ਹਾਂ ਹੁਣ ਤੂੰ ਚੰਨੋ ਦੇ ਗਹਿਣੇ ਆਪਣੇ ਕਬਜ਼ੇ ਵਿੱਚ ਕਰ ਲਈ ਹੋਰ ਸਮਾਨ ਤਾਂ ਤੈਨੂੰ ਮਿਲਿਆ ਨਹੀਂ ਚਰਨਾ ਅੰਦਰ ਗਿਆ ਚੰਨੋ ਤਿਆਰ ਹੋ ਰਹੀ ਸੀ ਚਰਨਾ ਕਹਿੰਦਾ ਹੈ ਚੰਨੋ ਤੂੰ ਇਹ ਝੁਮਕੇ ਲਾ ਕੇ ਰੱਖ ਲਈ ਤੂੰ ਰਾਤ ਨੂੰ ਹੀ ਪਾਇਆ ਕਰ ਚੰਨੋ ਨੇ ਪੁੱਛਿਆ ਪਰ ਕਿਉਂ ਇਹ ਤਾਂ ਬਾਹਲੇ ਸੋਹਣੇ ਆ ਮੈਂ ਨਹੀਂ ਲਾਉਂਦੀ ਹੁਣ ਚਰਨਾ ਕਹਿੰਦਾ ਹੈ ਪਰ ਮੈਂ ਨਹੀਂ ਚਾਹੁੰਦਾ ਕਿ ਤੈਨੂੰ ਕੋਈ ਹੋਰ ਇੰਨੀ ਸੋਹਣੀ ਬਣੀ ਨੂੰ ਨਜ਼ਰ ਲਗਾਏ ਚੰਨੋ ਨੇ ਸ਼ਰਮਾ ਕੇ ਕਿਹਾ ਠੀਕ ਹੈ ਅਗਲੇ ਹੀ ਦਿਨ ਅਮਰੋ ਚੰਨੋ ਨੂੰ ਆਖਣ ਲੱਗੀ ਕਿ ਲਿਆ ਮੈਂ ਤੇਰੇ ਗਹਿਣੇ ਆਪਣੇ ਸੰਦੂਕ ਵਿੱਚ ਸਾਂਭ ਕੇ ਰੱਖ ਲੈਂਦੀ ਹਾਂ ਤੇਰੇ ਕੋਲ ਤਾਂ ਸੰਦੂਕ ਨਹੀਂ ਤੂੰ ਫਿਰ ਕਿੱਥੇ ਰੱਖੇਂਗੀ ਅਮਰੋ ਦੇ ਸੁਭਾਅ ਦਾ ਚੰਨੋ ਨੂੰ ਪਹਿਲਾਂ ਹੀ ਪਤਾ ਸੀ ਇਸ ਲਈ ਸੰਦੂਕ ਨੂੰ ਲੈ ਕੇ ਆਖੀ ਗੱਲ ਚੰਨੋ ਨੇ ਦਿਲ 'ਤੇ ਨਾ ਲਗਾਈ ਪਰ ਉਹ ਇਹ ਸਮਝ ਗਈ ਸੀ ਕਿ ਚਰਨਾ ਕਿਉਂ ਉਸਨੂੰ ਆਖ ਰਿਹਾ ਸੀ ਕਿ ਝੁਮਕੇ ਉਤਾਰ ਕੇ ਰੱਖ ਦੇ ਚੰਨੋ ਨੇ ਚੁੱਪ ਚਾਪ ਕਰਕੇ ਸਾਰੇ ਗਹਿਣੇ ਅਮਰੋ ਦੇ ਹਵਾਲੇ ਕਰ ਦਿੱਤੇ ਪਰ ਝੁਮਕਿਆਂ ਬਾਰੇ ਅਮਰੋ ਨੂੰ ਕੁਝ ਪਤਾ ਨਹੀਂ ਸੀ ਇਸ ਲਈ ਚੰਨੋ ਨੇ ਉਹ ਝੁਮਕੇ ਨਾ ਦਿੱਤੇ ਅਮਰੋ ਹਰ ਗੱਲ ਵਿੱਚ ਟੋਕਾ ਟਾਕੀ ਕਰਦੀ ਸੀ ਚਰਨੇ ਦੇ ਬਾਪੂ ਨੇ ਆਖਿਆ ਜਦੋਂ ਦੀ ਚੰਨੋ ਘਰ ਆਈ ਆ ਬਾਈ ਮੈਂ ਤੇ ਰੱਜ ਕੇ ਰੋਟੀ ਖਾਂਦਾ ਉਦੋਂ ਦਾ ਬਹੁਤ ਸਵਾਦ ਬਣਾਉਂਦੀ ਆ ਦਾਲ ਸਬਜ਼ੀ ਅਮਰੋ ਇਹ ਗੱਲ ਸੁਣ ਸੜ ਪੁੱਜ ਗਈ ਅਤੇ ਚੰਨੋ ਦੇ ਚੁੱਲ੍ਹੇ ਉੱਤੇ ਰੱਖੀ ਹੋਈ ਆਲੂ ਮਟਰ ਦੀ ਸਬਜ਼ੀ ਵਿੱਚ ਲੂਣ ਦਾ ਬੁੱਕ ਪਾ ਦਿੱਤਾ ਜਦੋਂ ਚੰਨੋ ਨੇ ਸਬਜ਼ੀ ਰੋਟੀ ਫੜਾਈ ਸਭ ਨੂੰ ਤੇ ਆਪ ਹੀ ਬੋਲਣ ਲੱਗ ਪਈ ਇੰਨਾ ਲੂਣ ਤੇਰੀ ਮਾਂ ਨੇ ਸਿਖਾਇਆ ਨਹੀਂ ਕੁਝ ਬਣਾਉਣਾ ਤੈਨੂੰ ਚਰਨਾ ਅਤੇ ਉਹਦਾ ਬਾਪੂ ਤੇ ਸਭ ਸਮਝ ਗਏ ਸੀ ਚਰਨੇ ਦੇ ਬਾਪੂ ਨੇ ਕਿਹਾ ਇਹ ਲੂਣ ਵੀ ਤੇ ਤੂੰ ਹੀ ਪਾਇਆ ਲੱਗਦਾ ਅਮਰੋ ਆਪਣੀਆਂ ਕਰਤੂਤਾਂ ਤੋਂ ਬਾਜ਼ ਆ ਜਾ
ਅਮਰੋ ਉੱਠ ਅੰਦਰ ਚਲੇ ਗਈ ਤੇ ਚਰਨੇ ਤੇ ਉਹਦੇ ਬਾਪੂ ਨੇ ਉਹੀ ਸਬਜ਼ੀ ਨਾਲ ਰੋਟੀ ਖਾ ਲਈ। ਬਾਪੂ ਚੰਨੋ ਨੂੰ ਆਖਦਾ, ਤੂੰ ਪੁੱਤ ਪਰੇਸ਼ਾਨ ਨਾ ਹੋਵੀਂ। ਚੰਨੋ ਨੇ ਜਵਾਬ ਦਿੱਤਾ, ਠੀਕ ਹੈ ਬਾਪੂ ਜੀ। ਗਰਮੀ ਦੇ ਦਿਨ ਸਨ। ਚਰਨਾ ਤੇ ਚੰਨੋ ਛੱਤ ਉੱਪਰ ਹੀ ਮੰਜੇ ਲਗਾ ਕੇ ਸੌਂਦੇ ਸਨ। ਅਮਰੋ ਤੇ ਬੰਤਾ ਸਿੰਘ ਦੋਨੋਂ ਵਿਹੜੇ ਵਿੱਚ ਹੁੰਦੇ ਸੀ। ਅਮਰੋ ਹੁਣ ਬੇਚੈਨ ਰਹਿੰਦੀ ਕਿ ਹੁਣ ਮੈਂ ਹੋਰ ਨਵਾਂ ਕੀ ਤਰੀਕਾ ਲੱਭਾਂ ਇਹਨਾਂ ਨੂੰ ਪਰੇਸ਼ਾਨ ਕਰਨ ਦਾ। ਅਗਲੇ ਦਿਨ ਅਮਰੋ ਵੀ ਛੱਤ 'ਤੇ ਜਾ ਪਹੁੰਚੀ ਕਿ ਮੈਨੂੰ ਤਾਂ ਥੱਲੇ ਬਹੁਤ ਗਰਮੀ ਲੱਗਦੀ ਆ, ਮੈਂ ਵੀ ਇਹ ਚੰਨੋ ਦੇ ਨਾਲ ਹੀ ਇੱਕ ਮੰਜੇ 'ਤੇ ਪੈ ਜਾਂਦੀ ਹਾਂ। ਅਗਲੇ ਦਿਨ ਫਿਰ ਅਮਰੋ ਡੰਡੇ ਵਾਲੀਆਂ ਪੌੜੀਆਂ ਚੜ੍ਹਨ ਲੱਗੀ ਅਤੇ ਬੰਤਾ ਸਿੰਘ ਨੇ ਰੋਕ ਦਿੱਤਾ, ਕਿੱਡੀ ਕੁ ਅਕਲ ਦੀ ਮਾਲਕ ਆ ਤੂੰ, ਜਿਹੜੀ ਨਿਆਣਿਆਂ ਵਿੱਚ ਵੜਵੜ ਪੈਂਦੀ ਆ, ਚੱਲ ਇੱਥੇ ਆਪਣੇ ਮੰਜੇ 'ਤੇ ਪੈ। ਅਮਰੋ ਹੁਣ ਜਿਹੜੀ ਵੀ ਨਵੀਂ ਚਾਲ ਚੱਲਦੀ ਸੀ ਬੰਤਾ ਸਿੰਘ ਉਹਨੂੰ ਟੋਕ ਦਿੰਦਾ। ਇਹ ਸੀ ਦੋਸਤੋ ਅੱਜ ਦੀ ਕਹਾਣੀ ਇੱਕ ਦੂਜੇ ਲਈ ਦਾ 7ਵਾਂ ਭਾਗ। ਬਾਕੀ ਦੀ ਕਹਾਣੀ ਅਗਲੀ ਵੀਡੀਓ ਵਿੱਚ। ਮੈਂ ਉਮੀਦ ਕਰਦੀ ਹਾਂ ਤੁਸੀਂ ਕਹਾਣੀ ਨੂੰ ਪਸੰਦ ਕਰ ਰਹੇ ਹੋਵੋਗੇ। ਅਤੇ ਹੁਣ ਵਾਰੀ ਕਮੈਂਟ ਵਾਲਿਆਂ ਦੀ। ਹਰਦੀਪ ਕੌਰ ਪਿੰਡ ਮਿਮਸ਼ਾ ਧੂਰੀ ਸੰਗਰੂਰ ਤੋਂ, ਪ੍ਰੀਆ ਬਲਦੇਵ ਨਗਰ ਤੋਂ, ਰਿਸ਼ਮ ਬਠਿੰਡਾ ਤੋਂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਮੈਂਟ ਕਰਨ ਦੇ ਲਈ। ਇੱਥੇ ਇੱਕ ਗੱਲ ਹੋਰ ਕਹਿਣਾ ਚਾਹਾਂਗੀ, ਹਰਦੀਪ ਕੌਰ ਪਿੰਡ ਮਿਮਸ਼ਾ ਧੂਰੀ ਅਤੇ ਪ੍ਰੀਆ ਬਲਦੇਵ ਨਗਰ ਤੋਂ, ਇਹ ਦੋਨੋਂ ਭੈਣਾਂ ਮੇਰੀ ਬਹੁਤ ਸਪੋਰਟ ਕਰ ਰਹੀਆਂ ਨੇ। ਕੋਈ ਕਮੈਂਟ ਕਰੇ ਨਾ ਕਰੇ, ਪਰ ਇਹ ਦੋਨੋਂ ਭੈਣਾਂ ਕਮੈਂਟ ਕਰਨਾ ਨਹੀਂ ਭੁੱਲਦੀਆਂ। ਰੱਬ ਤੁਹਾਨੂੰ ਦੋਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਦੋਸਤੋ ਕੱਲ੍ਹ ਦੀ ਕਹਾਣੀ ਦੇ ਨਾਲ ਮਿਲਦੇ ਹਾਂ। ਤੁਸੀਂ ਸੁਣ ਰਹੇ ਹੋ ਪੰਜਾਬੀ ਲਿਖਤਾਂ, ਤੁਹਾਡਾ ਆਪਣਾ ਚੈਨਲ। ਹਮੇਸ਼ਾ ਖੁਸ਼ ਰਹੋ, ਮੁਸਕੁਰਾਉਂਦੇ ਰਹੋ। ਰੱਬ ਰਾਖਾ।